खाओ पियो ऐश करो मित्रो, दिल पर किसे दा दुखायो ना। सत श्री अकाल जी सारयां दा, बिजनेस ऑफ द वीक सीजन 2 दे विच मैं तुहाडा होस्ट दोस्त हरकीरत सिंह आलूवालिया। सैटरडे 7:30 PM EST तुहाडा फेवरेट शो हमेशा आउंदा है और तुहानूं दसदा कि अज दा बिजनेस की है। अज जिस रेस्टोरेंट दे विच मैं पहुंचिया, उस रेस्टोरेंट दी खासियत बहुत ही रॉयल है, क्योंकि इत्थे अज सानूं रॉयल फील आउण वाली है। इट्स अ फाइन डाइन रेस्टोरेंट इन लॉन्ग आइलैंड एंड वेस्टबरी, जिथे अज आके असीं राजे महाराजिया वर्गा फील करांगे। और वेस्टबरी दे विच इह पहली वार है लॉन्ग आइलैंड दे विच, न्यूयॉर्क दे विच, कि जिथे तुहानूं दो कुजीन्स मिलणगे। इफ योर किड्स वॉन्ट टू ईट अमेरिकन कुजीन, यस दे कैन हैव इट दिस कुजीन एज वेल इन दिस रेस्टोरेंट। एंड इफ यू वॉन्ट ईट समथिंग देसी, यू वॉन्ट ईट समथिंग नॉर्थ इंडियन, योर इंडियन कुजीन, यस यू कैन ऑल्सो कम हेयर डाइन इन विद योर फैमिली, विद योर फ्रेंड्स, एंड यू कैन ऑल्सो फील रॉयल, बिकॉज वी आर हेयर इन रॉयल रेस्टोरेंट इन वेस्टबरी। कौन है ये ऑनर और की है उन्होंने सक्सेस स्टोरी? लेट्स हैव अ लुक इन दिस एपिसोड, बिजनेस ऑफ द वीक सीजन 2। Baji, how are you? Doing great, thank so you. So for the royal hospitality, once you'll come here in this royal restaurant in Westbury, in Long Island, in New York, bahut hi tuhanu baakamal jada ethe da ambiance lagega. Food ma hale tak try nahi kita, but definitely you will meet Amrinder Singh, the youth, main kahunga business entrepreneur here in Westbury, jinhane eh restaurant business nu इस COVID-19 ਦੀ ਸਿਚੁਏਸ਼ਨ ਦੇ ਵਿੱਚ ਵੀ ਸੰਭਾਲਿਆ ਔਰ ਸੰਭਾਲ ਵੀ ਰਹੇ ਨੇ। ਇਹਨਾਂ ਦਾ ਡ੍ਰੀਮ ਸੀਗਾ, ਜਦੋਂ ਅਸੀਂ ਕਹਿੰਦੇ ਹਾਂ ਕਿ ਸਾਡਾ ਡ੍ਰੀਮ ਹੁੰਦਾ ਬਿਜ਼ਨਸ ਸ਼ੁਰੂ ਕਰਨ ਦਾ, ਇਹਨਾਂ ਦਾ ਵੀ ਡ੍ਰੀਮ ਸੀਗਾ ਅਮਰਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਇਸ ਰੈਸਟੋਰੈਂਟ ਬਿਜ਼ਨਸ ਦੇ ਵਿੱਚ ਆਪਣੀ ਕਿਸਮਤ ਜਿਹੜੀ ਹੈ ਉਹ ਅਜ਼ਮਾਈ ਹੈ। ਔਰ ਇਸ ਤੋਂ ਪਹਿਲਾਂ ਕੀ ਕਰਦੇ ਸੀਗੇ ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ, ਔਰ ਰੋਇਲ ਹੋਟਲ ਰੋਇਲ ਹਾਸਪਿਟੈਲਿਟੀ ਦਾ ਫੂਡ ਵੀ ਟਰਾਈ ਕਰਾਂਗੇ। ਅਮਰਿੰਦਰ ਸਿੰਘ ਜੀ, ਹਾਵ ਆਰ ਯੂ? Doing great, thank you. It is a so we can say you Royal Singh? Kind because of, yeah. Because you're honor of Royal Restaurant. Yeah, why not? How's everything? Everything is great. Looking forward for the show? Of course, I've been a great fan of the show. ਜਿੰਨੇ ਵੀ ਲੋਕ ਵੈਸਟਬੈਰੀ ਰਹਿੰਦੇ ਆ, ਹਿਕਸਵਿਲ ਰਹਿੰਦੇ ਆ, ਪਲੇਨ ਵਿਊ ਰਹਿੰਦੇ ਆ, ਨਿਊ ਹਾਈਟ ਪਾਰਕ ਰਹਿੰਦੇ ਆ, ਰਿਚਮੰਡ ਹਿੱਲ ਰਹਿੰਦੇ ਆ, ਫਲੋਰਲ ਪਾਰਕ ਰਹਿੰਦੇ ਆ, ਜਾਂ ਫਿਰ ਜੈਕਸਨ ਹਾਈਟਸ ਰਹਿੰਦੇ ਆ, ਜਾਂ ਫਿਰ ਤੁਸੀਂ ਹੋਰ ਅੱਗੇ ਡਿਕਸ ਹਿੱਲ 'ਚ ਰਹਿੰਦੇ ਹੋ, ਜਾਂ ਫਿਰ ਤੁਸੀਂ ਨਿਊ ਜਰਸੀ ਰਹਿੰਦੇ ਹੋ, ਐਂਡ ਯੂ ਆਰ ਲੁਕਿੰਗ ਫੋਰ ਸਮਥਿੰਗ ਫਾਈਨ ਡਾਈਨ, ਯੂ ਆਰ ਲੁਕਿੰਗ ਫੋਰ ਅਮੈਰੀਕਨ ਕੁਜ਼ੀਨ, ਯੂ ਆਰ ਲੁਕਿੰਗ ਫੋਰ ਇੰਡੀਅਨ ਕੁਜ਼ੀਨ, ਬਿਕੋਜ਼ ਸਾਡੇ ਘਰ ਦੇ ਵਿੱਚ ਕਦੀ ਕਵਾਰ ਲੜਾਈ ਹੋ ਜਾਂਦੀ ਹੈ ਕਿ ਮੈਂ ਅਮੈਰੀਕਨ ਫੂਡ ਖਾਣਾ ਹੈ, ਮੈਂ ਇੰਡੀਅਨ ਫੂਡ ਖਾਣਾ ਹੈ। ਹੁਣ ਤੁਹਾਨੂੰ ਦੋਵੇਂ ਕੁਜ਼ੀਨਸ ਇਸ ਰੈਸਟੋਰੈਂਟ ਦੇ ਵਿੱਚ ਮਿਲਣਗੇ, ਇਹ ਉਹਨਾਂ ਦੀ ਕੀ ਹੈ ਖਾਸੀਅਤ? ਲੈਟਸ ਚੈੱਕ ਇਟ ਆਊਟ ਇਨ ਬਿਜ਼ਨਸ ਆਫ ਦ ਵੀਕ ਸੀਜ਼ਨ 2। ਸੋ ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਹੁਣ ਕਿਚਨ ਦੇ ਅੰਦਰ, ਔਰ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਇੱਥੇ ਜਿਹੜੀ ਸਪੈਸ਼ਲਿਟੀ ਹੈ, ਦੇ ਸਰਵ ਯੂ ਅਮੈਰੀਕਨ ਕੁਜ਼ੀਨ ਐਂਡ ਦੇ ਆਲਸੋ ਸਰਵ ਯੂ ਇੰਡੀਅਨ ਕੁਜ਼ੀਨ। ਸੋ ਤੁਸੀਂ ਇਸ ਰੈਸਟੋਰੈਂਟ ਦੇ ਵਿੱਚ ਆ ਕੇ ਦੋਵੇਂ ਕੁਜ਼ੀਨਸ ਦਾ ਜਿਹੜਾ ਮਜ਼ਾ ਲੈ ਸਕਦੇ ਹੋ। ਦੇ ਵਿਲ ਸਰਵ ਯੂ ਪੀਜ਼ਾਸ, ਪਾਸਤਾਸ, ਬਰਗਰਸ, ਡ੍ਰਿੰਕਸ, ਯੂ ਨੋ, ਵੈਨ ਇਟ ਕਮਸ ਟੂ ਆਰ ਅਮੈਰੀਕਨ ਕੁਜ਼ੀਨ, ਇਹਨਾਂ ਦੇ ਕੋਲ ਕਾਫੀ ਸਾਰੀ ਵਰਾਇਟੀਆਂ ਹਨ, ਔਰ ਜਦ ਸਾਡੇ ਇੰਡੀਅਨ ਕੁਜ਼ੀਨ ਦੀ ਗੱਲ ਆਉਂਦੀ ਹੈ ਤਾਂ ਵੀ ਇਹਨਾਂ ਦੇ ਕੋਲ ਬੇਸ਼ੁਮਾਰ ਵਰਾਇਟੀਆਂ ਹਨ। ਲੈਟਸ ਟਾਕ ਟੂ ਅਮਰਿੰਦਰ ਸਿੰਘ, ਦ ਬਿਜ਼ਨਸ ਆਂਟਰਪ੍ਰਨੋਰ ਇਨ ਰੋਇਲ ਰੈਸਟੋਰੈਂਟ, ਵਾਈ ਹੀ ਚੂਜ਼ ਦਿਸ ਬਿਜ਼ਨਸ? My motivation comes from my family, and then I am a foodie myself. Main kyunki I have traveled, like, you know, different countries, aur mera main focus rehta hai food, like, you know, to try different food, let me see ki hai mere waste, like, you know, because food is my weakness, to be honest. Te tahi fir main socha, because I'm into this, why not to try, like, you know, and get into this business. So here I am, and with the Royale, with a great team. Of course, ਜਿਸ ਲੈਂਡ ਤੋਂ ਤੁਸੀਂ ਆਉਂਦੇ ਹੋ, ਔਰ ਉਹ ਲੈਂਡ ਜਿਹੜੀ ਹੈ ਉਹਨੂੰ ਕਿਹਾ ਜਾਂਦਾ ਨਿਊ ਦਿੱਲੀ, ਜਿੱਥੇ ਸਾਰੇ ਫੂਡੀ ਤੁਹਾਡੇ ਮੇਰੇ ਵਰਗੇ ਹਮੇਸ਼ਾ ਉੱਥੇ ਮਿਲਦੇ ਹੈ। ਐਂਡ ਔਨ ਟੌਪ ਆਫ ਦੈਟ ਉਹਨੂੰ ਕਿਹਾ ਜਾਂਦਾ ਲੈਂਡ ਆਫ ਚਟੋਰਾਸ, ਚਟੋਰਾਸ, ਰਾਈਟ? 100%, ਯਾ। ਐਂਡ ਵੈਨ ਯੂ ਸੇ ਚਟੋਰਾਸ, ਹੂ ਆਰ ਚਟੋਰਾਸ? ਅਸੀਂ ਹੈਗੇ ਆ ਚਟੋਰੇ, ਕਿਉਂਕਿ ਅਸੀਂ ਹਰ ਵੀਕ ਚਲੇ ਜਾਂਦੇ ਹਾਂ ਕਿਸੇ ਵੀ ਰੈਸਟੋਰੈਂਟ ਦੇ ਵਿੱਚ, ਐਂਡ ਵੀ ਆਲਸੋ ਲਵ ਟੂ ਟਰਾਈ ਦਾ, ਯੂ ਨੋ, ਕੁਜ਼ੀਨਸ ਐਂਡ ਦੇਅਰ ਫੂਡ। ਅੱਜ ਇਸ ਰੈਸਟੋਰੈਂਟ ਦੇ ਵਿੱਚ ਸਾਨੂੰ ਡਿਫਰੈਂਟ ਡਿਫਰੈਂਟ ਕੁਜ਼ੀਨਸ ਸਰਵ ਕੀਤੇ ਜਾਣਗੇ, ਮੈਂ ਉਹਦੇ ਲਈ ਰੈਡੀ ਹਾਂ। ਜਦ ਗੱਲ ਦਿੱਲੀ ਦੀ ਆਉਂਦੀ ਹੈ ਤਾਂ ਉੱਥੇ ਵੀ ਡਿਫਰੈਂਟ ਡਿਫਰੈਂਟ ਕੁਜ਼ੀਨਸ ਮਿਲਦੇ ਆ, ਪਰ ਸਪੈਸ਼ਲਿਟੀ ਵੈਨ ਇਟ ਕਮਸ ਟੂ ਰੋਇਲ ਰੈਸਟੋਰੈਂਟ ਹੇਅਰ ਇਨ ਵੈਸਟਬਰੀ, ਉਹ ਇਸ ਕਰਕੇ ਹੈਗੀ, ਅੰਡਰ ਵਨ ਰੂਫ ਯੂ ਗੈਟ ਅਮੈਰੀਕਨ ਕੁਜ਼ੀਨ ਐਂਡ ਇੰਡੀਅਨ, ਆਫ ਕੋਰਸ ਇੰਡੀਅਨ ਕੁਜ਼ੀਨ। ਲੈਟਸ ਟ੍ਰਾਈ। ਭਾਜੀ ਭੁੱਖ ਲੱਗਣੀ ਸ਼ੁਰੂ ਹੋ ਗਈ। ਲੱਗ ਗਿਆ ਜੀ? ਯੂ ਰੈਡੀ? 100%। ਓਕੇ, ਲੈਟਸ ਗੋ ਐਂਡ ਚੈੱਕ ਇਟ ਆਊਟ ਦੇਅਰ ਫੂਡਸ ਐਂਡ ਦੇਅਰ ਸਿਗਨੇਚਰ ਡਿਸ਼ਸ।
ਸੁਣੋ ਜੀ ਮੈਂ ਹੁਣ ਰੇਡੀ ਹਾਂ ਇੱਥੇ ਦੀ ਫੂਡ ਟੈਸਟਿੰਗ ਦੇ ਲਈ ਔਰ ਜਿਹਦਾ ਸਾਨੂੰ ਵੀ ਸਾਡੇ ਵਿਊਅਰਸ ਨੂੰ ਹਮੇਸ਼ਾ ਇੰਤਜ਼ਾਰ ਰਹਿੰਦਾ ਹੈ ਕਿ ਅਸੀਂ ਜਿਹੜੇ ਫੂਡ ਹੈ ਇਹਨਾਂ ਦਾ ਉਹ ਟੇਸਟ ਕਰੀਏ ਸੋ ਦੇ ਆਰ ਸਟਾਰਟਿੰਗ ਵਿਦ ਅਮੈਰੀਕਨ ਕੁਜ਼ੀਨ ਫਸਟ ਸੋ ਵਟ ਵੀ ਹੈਵ ਔਨ ਦ ਟੇਬਲ ਭਾਜੀ ਸੋ ਦਿਸ ਬੇਸਿਕਲੀ ਇਜ਼ ਚਿਕਨ ਪੈਪਰ ਫਰਾਈ ਰਾਈਟ ਦਿਸ ਇਜ਼ ਵਨ ਆਫ ਦ ਬੈਸਟ ਆਈਟਮਸ ਵੀ ਹੈਵ ਐਂਡ ਹਮੇਸ਼ਾ ਡਿਮਾਂਡ ਵਿੱਚ ਰਹਿੰਦਾ ਹੈ ਇੱਕ ਵਾਰੀ ਖਾ ਕੇ ਕਸਟਮਰ ਦੁਬਾਰਾ ਜ਼ਰੂਰ ਆਉਂਦਾ ਹੈ ਆਫ ਕੋਰਸ ਲੈਟ ਮੀ ਸਟਾਰਟ ਵਿਦ ਯੂ ਫਸਟ ਲੈਟਸ ਸਟਾਰਟ ਦਿਸ lemon chicken fry yeah and what menu interesting lag raha hai let me thoda ja tangy hai and they serve you with a sauce yeah have you homemade apna okay haan ji wow this homemade sauce looking so fantastic wow mind blowing tangy lemon chicken fry royal restaurant previous screen the number chal raha hai call kar lo appointment kara lo apni family nal aa jao ha if you're also looking for a catering services they also provide indoor and outdoor catering services in this restaurant yeah call them right now bahut sare aur bhi dishes ne wo bhi taste kara liye so now we have other dish on the table bahut menu कलर तो ही बहुत ऑथेंटिक जी लग रही है सो आई थिंक यू आर सर्विंग इंडो चाइनीज नाउ इंडो चाइनीज यस 100% कूल एंड ए बी साडा एक सिग्नेचर डिश है जो काफी फेमस है लाइक यू नो यू विल फाइंड आउट एंड यू विल गेट एडिक्टेड टू चिली चिकन अगर असी जाइए और इंडो चाइनीज ना खाइए चिली चिकन तो भी मजा नहीं वाकई ये इंडो चाइनीज फ्लेवर आ रहे हैं और जब असं इंडो चाइनीज की गल करते हैं यू गैट द टेस्ट ऑफ सोया सॉस यू गैट द टेस्ट ऑफ विनेगर एंड दैन यू गैट द टेस्ट ऑफ यू हैव कैप्सिकम एंड दैन यू हैव अनियंस बाकमाल मज़ा आ गया अपॉइंटमेंट टी वी स्क्रीन के उत्ते नंबर चल रहे हैं फैमिली के नाल हुणे ही बुक कर लो अमरिंदर सिंह जी तुहानू इत्थे मिलणगे फॉर द रॉयल हॉस्पिटैलिटी 100% हैलो सत श्री अकाल जी सारिया नू मेरा नाम रंजीव तिमान और असी हमेशा ही इत्थे मोंटी दे कोल ਇਹਨਾਂ ਦੇ ਰੈਸਟੋਰੈਂਟ 'ਚ ਆਉਂਦੇ ਹਾਂ ਖਾਣ ਔਰ ਬਹੁਤ ਵਧੀਆ ਆ ਔਰ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਅਪੀਲ ਕਰਦਾ ਕਿ ਬਈ ਤੁਸੀਂ ਇੱਕ ਵਾਰ ਜ਼ਰੂਰ ਆਓ ਹਾਂਜੀ ਮੌਂਟੀ ਜੀ ਦੀ ਸਰਵਿਸ ਬਹੁਤ ਵਧੀਆ ਆ ਬਹੁਤ ਅੱਛਾ ਸਭ ਨੂੰ ਅਟੈਂਡ ਕਰਦੇ ਆ ਅਸੀਂ ਹਮੇਸ਼ਾ ਇੱਥੇ ਆਉਣਾ ਪਸੰਦ ਕਰਦੇ ਹਾਂ ਰਾਇਲ ਰੈਸਟੋਰੈਂਟ ਐਸਾ ਹੈਗਾ ਕਿ ਜਿੱਥੇ ਸਾਨੂੰ ਇੰਡੀਅਨ ਖਾਣਾ ਵੀ ਮਿਲਦਾ ਔਰ ਅਮੈਰੀਕਨ ਫੂਡ ਵੀ ਮਿਲਦਾ ਹੈਗਾ ਬਹੁਤ ਅੱਛੀ ਇਹਦੀ ਸਰਵਿਸ ਹੈਗੀ ਹੈ ਫੂਡ ਇਜ਼ ਸੱਚ ਡਿਲੀਸ਼ੀਅਸ ਫੂਡ ਮੈਂ ਇੱਥੇ ਹੁਣੇ ਖਾਧਾ ਹੈ ਬ੍ਰੇਕ ਅਸੀਂ ਐਪੀਟਾਈਜ਼ਰ ਖਾਧਾ ਬਹੁਤ ਅੱਛੇ ਐਪੀਟਾਈਜ਼ਰ ਨੇ ਔਰ ਹੁਣ ਡਿਨਰ ਹੈ ਡਿਨਰ ਦੀ ਵੀ ਸਰਵਿਸ ਬਹੁਤ ਅੱਛੀ ਹੈ ਬਾਹਰ ਦੇ ਉੱਤੇ ਵੀ ਇਹਨਾਂ ਦੀ ਬਹੁਤ ਅੱਛੀ ਸਰਵਿਸ ਮਿਲ ਰਹੀ ਹੈ ਔਰ ਮੈਂ ਚਾਹੁੰਦੀ ਹਾਂ ਕਿ ਸਭ ਆਪਣੀ ਫੈਮਲੀ ਦੇ ਨਾਲ ਇੱਥੇ ਇੱਕ ਵਾਰੀ ਡਿਨਰ ਕਰਨ ਜ਼ਰੂਰ ਆਓ ਔਰ ਇੱਥੇ ਮੈਂ 100 ਲੋਕਾਂ ਦੀ ਕਪੈਸਿਟੀ ਹੈਗੀ ਪਾਰਟੀ ਦੀ ਵੀ ਕੋਈ ਛੋਟੀ ਜਿਹੀ ਬਰਥਡੇ ਪਾਰਟੀ ਕਿਸੇ ਨੇ ਕਰਨੀ ਹੈ ਕਿਤੇ ਪਾਰਟੀਜ਼ ਕਰਨੀਆਂ ਨੇ ਕੋਈ ਵੀ ਛੋਟਾ ਜਿਹਾ ਫੰਕਸ਼ਨ ਕਰਨਾ ਹੈਗਾ 50-60 ਲੋਕ ਜਿਸ ਤਰ੍ਹਾਂ ਦੀ ਅੱਜ ਕੱਲ੍ਹ ਗਾਈਡਲਾਈਨ ਦੇ ਹਿਸਾਬ ਨਾਲ ਹੈਗਾ ਬਹੁਤ ਹੀ ਅੱਛੀ ਜਗ੍ਹਾ ਹੈਗੀ ਹੈ ਲਾਰਾ ਪਾਰਕਿੰਗ ਇਨ ਦਾ ਬੈਕ ਆ ਔਰ ਅੱਛੀ ਲੋਕੇਸ਼ਨ ਹੀ 'ਚ ਹੈਗਾ ਮਦਰਸ ਡੇ ਆ ਰਹੀ ਹੈ ਔਰ ਮਦਰਸ ਡੇ ਦੇ ਉੱਤੇ ਬਹੁਤ ਹੀ ਅੱਛੇ ਸਪੈਸ਼ਲ ਇਹਨਾਂ ਦੇ ਪ੍ਰੋਗਰਾਮਸ ਨੇ ਨੈਕਸਟ ਮੰਥ ਮੇਰੀ ਇੱਥੇ ਕਿੱਟੀ ਹੋ ਰਹੀ ਹੈ ਔਰ ਮੇਰੇ ਕਾਫੀ ਲੌਂਗ ਆਈਲੈਂਡ ਲੇਡੀ ਸਰਕਲ ਦੇ ਵੀ ਪ੍ਰੋਗਰਾਮ ਮੈਂ ਇੱਥੇ ਕਰਾਂਗੀ ਮਦਰਸ ਡੇ ਫਾਦਰਸ ਡੇ ਜੋ ਵੀ ਹੋਏ ਤਾਂ ਆਇਆ ਕਰੋ ਬਹੁਤ ਬਹੁਤ ਧੰਨਵਾਦ ਸਭ ਦਾ ਭਾਅ ਜੀ ਕੀ ਪਸੰਦ ਆ ਤੁਹਾਨੂੰ ਇੱਥੇ ਕਿਵੇਂ ਜਿਹਾ ਫੀਲ ਹੁੰਦਾ ਆ ਕੇ ਇੱਥੇ ਜੀ ਬਹੁਤ ਅੱਛਾ ਫੀਲ ਹੁੰਦਾ ਮੇਰੇ ਲਈ ਤਾਂ ਇਹ ਬਹੁਤ ਅੱਛਾ ਲੱਗਦਾ ਆਉਣਾ ਕਿਉਂਕਿ ਮੇਰਾ ਬੇਟੇ ਨੂੰ ਅਮੈਰੀਕਨ ਪਸੰਦ ਹੈ ਅਤੇ ਆਪਾਂ ਨੂੰ ਪੰਜਾਬੀ ਖਾਣਾ ਪਸੰਦ ਹੈ ਔਰ ਬਹੁਤ ਹੀ ਔਥੈਂਟਿਕ ਇੰਡੀਅਨ ਟੇਸਟ ਹੈ ਇੱਥੇ ਮੈਨੂੰ ਲੱਗਦਾ ਅਤੇ ਬਟਰ ਚਿਕਨ ਜੋ ਮੈਨੂੰ ਇੱਥੇ ਦਾ ਬਹੁਤ ਅੱਛਾ ਲੱਗਦਾ ਬਿਲਕੁਲ ਦਿੱਲੀ ਵਾਲਾ ਸਵਾਦ ਆਉਂਦਾ ਉਹਦੇ 'ਚ ਅਤੇ ਇਹਨਾਂ ਦੀਆਂ ਜੋ ਇੱਕ ਦੋ ਤੰਦੂਰੀ ਡਿਸ਼ਿਜ਼ ਹੈਗੀਆਂ ਜਿਹੜੀਆਂ ਇਹਨਾਂ ਦੀ ਇੱਕ ਰੈੱਡ ਸਨੈਪਰ ਫਿਸ਼ ਹੈਗੀ ਆ ਉਹਦੇ 'ਚ ਜਿਹੜੀ ਇਹਨਾਂ ਦੀ ਮੈਰੀਨੇਸ਼ਨ ਹੈ ਉਹ ਮੈਨੂੰ ਕਿਤੇ ਹੋਰ ਇੱਥੇ ਕਿਸੇ ਇੰਡੀਅਨ ਰੈਸਟੋਰੈਂਟ 'ਚ ਨਹੀਂ ਖਾਣ ਨੂੰ ਮਿਲੀ ਅਤੇ ਆਈ ਐਮ ਅ ਬਿਗ ਫੈਨ ਆਫ ਦੈਟ ਮੈਨੂੰ ਬਹੁਤ ਅੱਛੀ ਲੱਗਦੀ ਹੈ ਵੈਲ ਦ ਫੂਡ ਇਜ਼ ਰੀਅਲੀ ਗੁੱਡ ਵੀ ਹੈਵ ਦ pleasure to try the lamb the beef and tonight we had chicken wings with french fries and it was delicious I recommend it family atmosphere and indian cuisine american cuisine I really had a great time in this restaurant the chefs abhi ithe pahunch chuke ne hun let's have a try on the other dish ਕੀ ਲਾਇਓ ਸ਼ੈਫ ਸਾਹਿਬ ਲੈਮਨ ਚਿਕਨ ਪੇਪਰ ਟਿੱਕਾ ਲੈਮਨ ਚਿਕਨ ਪੇਪਰ ਟਿੱਕਾ
Wow. Chef Saab? Traditional Indian. Traditional Indian, it comes from Indian cuisine. और गार्निशिंग देखो कितनी सोहनी है और लग ही रहा कि वाकई तम हैगा इहदे विच. सो वी आर गेटिंग लॉट्स ऑफ प्रोटीन पाजी, राइट? सो होर दसो, मतलब तुहानू रेस्टोरेंट बिजनेस ही क्यों समझ च आया? इन्ने सारे होर भी बिजनेस ने, बट वाई यू वॉन्ट टू बी इन दिस बिजनेस ओनली? जिवें मैं पहले कहा सी, आई एम अ फूडी, फूड लवर, फूड इज़ माई वीकनेस. राइट. तो मैं सोचा लाइक यू नो यू ऑलवेज डू समथिंग दैट यू आर इंटरेस्टेड इन, है ना? राइट. The, that's the reason I got into this business, and I always wanted to, like, you know, serve both, like, you know, all the communities. Mm-hmm. I wanted, like, you know, the Americans, the, you know, hardcore Americans also to come and try food, and definitely that's the reason we are both serving American and Indian food. Taki je customer aanda hai, like, you know, and there are people from East Coast, they came in, they never tried Indian food, but main offer kita unna nu, and they loved it, like, you know, and they have reviewed, they have left reviews, like, you know, on Google. Which can be checked by anyone, okay? Like, you know, and because I know what I'm selling here. So if you have American friends and you want to take them out for dinner, or you want to come in and you want to like the American cuisine, is tikke da bhi muqabla bahut zabardast hai. Te inna di sauces jehdi main dekh rahi table de utte serve kiti, they have the mint sauce, the other sauce, but they serve you and they, you'll feel royal here. Hun chef sab ki le aaye ho? ये है तंदूरी विंग्स. तंदूरी विंग्स, वाओ. ये हिपफील में शायद कहीं मिली, मिलेगी नहीं आपको. आई थिंक मैं भी पहली बार सुन रहा हूँ. आई हर्ड अबाउट विंग्स, बट तंदूरी विंग्स, वाओ. ओ माय गॉड, लुक एट दिस कलर, लुक एट द गार्निशिंग, अल्टीमेट. मतलब जिन्हों कहते हैं ना कि डिलेक्टेबल फूड दे आर सर्विंग ऑन द टेबल एंड यू आर फीलिंग रॉयल, यार. मतलब ओ जी फील आ रही है. लेट मी ट्राई दिस, लेट मी सर्व यू फर्स्ट सर. थैंक यू वेरी मच. एंड देन इट्स ऑलवेज अ टेबल कर्टसी to serve your partner. Partner first, right? Partner first. So let's do that etiquette and let's start this tandoori wings. Wow. Mm-hmm. Mm-hmm. Mind-blowing. Masala is something different. Masala is different. ਇਹ ਜਿਹੜਾ ਮਸਾਲਾ ਹੈ ਇਹ ਕੰਪਲੀਟਲੀ ਇਨ ਹਾਊਸ ਡਿਵੈਲਪ ਕੀਤਾ ਗਿਆ ਹੈ. ਠੀਕ ਹੈ. ਔਰ ਜੇ ਤੁਸੀਂ ਦੇਖੋਗੇ ਇਟਸ ਨੋਟ ਡਰਾਈ ਐਟ ਆਲ, ਇਟਸ ਮੋਇਸਟ ਐਂਡ ਇਟਸ ਫੁੱਲੀ ਕੁਕਡ. And like, you know, you're enjoying all the flavors too of the spices. Right. And then like, you know, I bet eh tandoori wings New York de vich koi serve nahi karda sade ilawa. I think jehda barbecue masale da flavor hai and jad assi inu dahi de vich hand unnu karde ha te oh pura flavor aa raha hai jo ek tandoori aur ek barbecue chicken de vich aana chahida. Par khasiyat hai eh tandoori wings ne. Wow. क्योंकि सॉरी टू इंटरप्ट, लोग अजकल फ्राइड चीज़ा अवॉइड करते हैं खाना, तो ताही और विंग्स साडा बहुत लाइक यू नो डिमांड दे. दैट्स द रीजन लाइक यू नो असी लॉन्च किया है ताकि खाए भी और बंदे नूं बुरा भी ना लगे. वेस्ट बेड़ी लोंग आइलैंड, जब भी तुसी आओ तुसी रूज़वेल्ट फील्ड मॉल शॉपिंग करन आने हो जां फिर तुसी न्यू जर्सी तो कनेक्टिकट तो पेंसिलवेनिया तो कितों जिथों कितों भी ईस्ट कोस्ट दे विच तुसी आने हो, दे सर्व यू गुड फूड. एंड इफ यू वांट अ केटरिंग, केटरिंग दी फैसिलिटी करिए तो की तुसी प्रोवाइड करते हो? असी सारा कुछ सैटअप फ्रॉम जीरो टू हंड्रेड असी सारा कुछ करते हैं. लाइक यू नो इन हाउस फूड, कस्टमाइज आइटम्स, लाइक यू नो वी डू एवरीथिंग. वी रिसेंटली होस्टेड अ पार्टी ऑफ 150 पीपल, लाइक यू नो लाइक ते वो भी करते हैं आपा, लाइक कंसीडरिंग ऑल द कोविड रूल्स एंड रेगुलेशंस. न्यूयॉर्क दे विच कई सारिया प्लेसेस ने जिथे तुहानू बहुत सारा बारबेक्यू मिलता, बट इत्थे तुहानू अमेरिकन स्टाइल थोड़ा जिहा फ्यूजन मिलेगा. शेफ साहब एक होर भी appetizer jede liye ne, chef saab hun eh ki hai mixed grill platter. Now we have mixed grill platter on the table. Ede vich I can see tandoori chicken, then we also have salmon fish, we also have wings, pesto chicken, malai chicken tikka. Oh my god, pani aa raha hai na mujhe tode tv screen te number chal raha hai. Phone mila ke apni family de naal appointment kar lo. I think 60 covers a restaurant hai and ade kol thalle 150 covers layi thalle hall vi hai jithe tusi apni party vi kar sakde ho, aur they will do your indoor catering. Ghar de vich jago ya fir ghar de vich koi hor vi function hai, piche hotel vi hai, tode guests aana chahunde hain bahar to holiday inn hotel de vich ruk sakde hain. Kinne kamre ne itthe? Itthe over 200 kamre, 200 rooms available. Bilkul piche swimming pool vi hai te होटल के अंदर यह प्रॉपर्टी बनी हुई है.
ਜਿੱਥੇ ਤੁਸੀਂ ਆਪਣਾ ਛੋਟਾ ਫੰਕਸ਼ਨ ਵੀ ਕਰ ਸਕਦੇ ਹੋ, ਗੈਸਟ ਨੂੰ ਠਹਿਰਾ ਵੀ ਸਕਦੇ ਹੋ ਔਰ ਫੂਡ ਸਰਵਿਸਿਜ਼ ਤੁਹਾਨੂੰ ਮਿਲਣਗੀਆਂ। ਐਂਡ ਨਿਊਯਾਰਕ ਦੇ ਵਿੱਚ ਘੱਟ ਹੀ ਹੁੰਦਾ ਕਿ ਸਾਨੂੰ ਅਜਿਹੀਆਂ ਸਰਵਿਸਿਜ਼ ਮਿਲਣ, ਪਰ ਪਹਿਲੀ ਵਾਰ ਹੋਏਗਾ ਕਿ ਤੁਹਾਨੂੰ ਇੱਕ ਫੂਡ ਵੀ ਮਿਲੇਗਾ ਐਂਡ ਦੈਨ ਯੂ ਕੈਨ ਆਲਸੋ ਯੂ ਨੋ ਬੁੱਕ ਦੀ ਰੂਮਸ ਫੋਰ ਯੋਰ ਗੈਸਟ, ਉਹ ਵੀ ਤੁਸੀਂ ਕਰ ਸਕਦੇ ਹੋ। ਐਂਡ ਹੁਣ ਮਜ਼ਾ ਹੈਗਾ ਜੀ, ਇੱਥੇ ਤੰਦੂਰੀ ਪਲੈਟਰ ਜਿਹੜਾ ਹੈਗਾ ਟੇਬਲ 'ਤੇ ਆਇਆ ਗ੍ਰਿਲ, ਉਹਨੂੰ ਟੇਸਟ ਕਰ ਲਈਏ। Let's have a bite with the mint sauce. Wow. Pesto chicken di gal kariye te, pesto chicken come from the Peshawar, the land of East Punjab, aur bahut hi inna de masalyan de vich, inna de food de vich jaan hundi hai, par ਇਹਨਾਂ ਦੇ ਜਿਹੜੇ ਇਨਗਰੀਡੀਐਂਟਸ ਨੇ ਮਸਾਲਿਆਂ ਦੇ, ਦੇ ਡਿਫਰੈਂਟ, ਸਮਥਿੰਗ ਡਿਫਰੈਂਟ ਹੇਅਰ ਇਨ ਵੈਸਟਬੈਰੀ, ਕਮ ਐਂਡ ਚੈੱਕ ਇਟ ਆਊਟ। ਸੋ ਲਓ ਜੀ, ਹੁਣ ਜਿਸ ਵੀ ਰੈਸਟੋਰੈਂਟ ਦੇ ਵਿੱਚ ਜਾਈਏ, ਅਗਰ ਇੰਡੀਅਨ ਕੁਜ਼ੀਨ ਦੀ ਗੱਲ ਕਰੀਏ ਤਾਂ ਆਈ ਥਿੰਕ ਲੈਂਬ ਚੌਪਸ ਦੇ ਬਿਨਾਂ ਉਹ ਰੈਸਟੋਰੈਂਟ ਅਧੂਰਾ ਵੀ ਹੈਗਾ ਅਤੇ ਮਜ਼ਾ ਵੀ ਨਹੀਂ ਆਉਂਦਾ। ਜਿਹੜੇ ਲੈਂਬ ਚੌਪਸ ਖਾਣ ਦੇ ਸ਼ੌਕੀਨ ਨੇ, ਦੇ ਕੈਨ ਆਲਸੋ ਕਮ ਹੇਅਰ ਐਂਡ ਡਾਈਨ ਇਨ। ਐਂਡ ਜਿਵੇਂ ਮੈਂ ਦੱਸ ਰਿਹਾ ਕਿ ਇਹਨਾਂ ਦੀ ਕੇਟਰਿੰਗ ਸਰਵਿਸਿਜ਼ ਵੀ ਅਵੇਲੇਬਲ ਨੇ, ਅਤੇ ਸਰ ਜੀ ਕਿੱਥੇ ਕਿੱਥੇ ਕੇਟਰਿੰਗ ਕਰਦੇ ਹੋ ਤੁਸੀਂ? ਅਸੀਂ ਆਲ ਓਵਰ US ਕਵਰ ਕਰਦੇ ਹਾਂ, ਸਟਾਰਟਿੰਗ ਫਰੋਮ New York, we can go to furthest Florida. So we almost cover everywhere. So jekar catering vi chahnde ho tusi aur lamb chops vi chahnde ho, bhai tonu mere naal try karni paini hai, ta aa jao Royal Hospitality de layi ready ho jao with this Royal Singh here in Westbury. Amrinder Singh ji will serve you and they will also give you the fine dine feel and fine dine experience here in Westbury. ਔਰ ਜੇਕਰ ਤੁਸੀਂ ਲੌਂਗ ਆਈਲੈਂਡ ਘੁੰਮਣ ਆਏ ਹੋ ਔਰ ਸੈਟਰਡੇ ਸੰਡੇ ਨੂੰ ਘਰ ਵੇਖਣ ਆਉਂਦੇ ਹੋ ਔਰ ਸ਼ਾਮ ਨੂੰ ਭੁੱਖ ਲੱਗਦੀ ਹੈ, ਤਾਂ ਵੀ ਤੁਸੀਂ ਇਸ ਰੈਸਟੋਰੈਂਟ ਦੇ ਵਿੱਚ ਡਾਈਨ ਇਨ ਹੋ ਕੇ ਵਾਪਸ ਜਾ ਸਕਦੇ ਹੋ ਆਪਣਾ ਘਰ ਵੇਖਣ ਤੋਂ ਬਾਅਦ। ਲੈਂਬ ਚੌਪ ਮੈਂ ਖਾ ਲੈਣਾ ਔਰ ਤੁਸੀਂ ਵੀ ਕੁਛ ਖਾ ਲਓ, ਮੈਨੂੰ ਪਤਾ ਤੁਹਾਨੂੰ ਵੀ ਭੁੱਖ ਲੱਗ ਰਹੀ ਹੋਣੀ ਹੈ। ਇੱਕ ਬ੍ਰੇਕ ਲਈ ਇੱਥੇ ਰੁਕ ਰਹੇ ਹੋ ਔਰ ਬ੍ਰੇਕ ਤੋਂ ਬਾਅਦ ਬਿਜ਼ਨਸ ਆਫ ਦ ਵੀਕ ਸੀਜ਼ਨ 2 ਵਿਦ ਰੋਇਲ ਰੈਸਟੋਰੈਂਟ ਲਗਾਤਾਰ ਜਾਰੀ ਰਹੇਗਾ। ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਤੁਹਾਨੂੰ ਵੈਜੀਟੇਰੀਅਨ ਵੀ ਇੱਥੇ ਮਿਲੇਗਾ। ਵੈਜੀਟੇਰੀਅਨ ਦੇ ਵਿੱਚ ਕੀ ਹੈਗਾ ਆਪਣੇ ਕੋਲ? ਵਾਈਡ ਵੈਰਾਇਟੀ ਆਫ ਆਪਸ਼ਨਸ ਨੇ, ਸਟਾਰਟਿੰਗ ਫਰੋਮ ਸੋਇਆ ਚਾਪ, ਹਰਾ ਭਰਾ ਕਬਾਬ, ਜੋ ਟ੍ਰੈਡੀਸ਼ਨਲ ਔਥੈਂਟਿਕ ਇੰਡੀਅਨ ਆਈਟਮਸ ਨੇ ਵੈਜੀਟੇਰੀਅਨ ਵਾਸਤੇ, ਵੀ ਕੇਟਰ ਲਾਈਕ ਯੂ ਨੋ ਦ ਬੈਸਟ। ਦੋਜ਼ ਹੂ ਆਰ ਨੋ ਵੈਜੀਟੇਰੀਅਨ ਲਵਰਸ, ਦੇ ਕੈਨ ਗੈਟ ਸੋਇਆ ਚਾਪ, ਦੇ ਕੈਨ ਗੈਟ ਤੰਦੂਰੀ ਮਸ਼ਰੂਮ, ਐਂਡ ਵੈਨ ਇਟ ਕਮਸ ਟੂ ਅਮੈਰੀਕਨ ਯੂ ਨੋ ਕੁਜ਼ੀਨਸ, ਵਾਟ ਯੂ ਸਰਵ? ਪੀਜ਼ਾਸ, ਪਾਸਤਾਸ, ਬਰਗਰਸ, ਐਵਰੀਥਿੰਗ, ਪੀਜ਼ਾਸ, ਪਾਸਤਾਸ, ਕਲਾਸਿਕ ਬਰਗਰਸ, ਟੈਂਡਰਸ, ਲਾਈਕ ਯੂ ਨੋ ਵੀ ਡੂ ਐਵਰੀਥਿੰਗ, ਵੀ ਡੂ ਪਾਸਤਾ, ਬਰਗਰ, ਅੰਮ੍ਰਿਤਸਰੀ ਫਿਸ਼, ਵਾਹ ਜੀ ਵਾਹ, ਤੁਹਾਡੇ ਮੂੰਹ 'ਚ ਪਾਣੀ ਆ ਰਿਹਾ ਹੋਣਾ। ਮੈਂ ਇਸ ਫਿਸ਼ ਦੀ ਖਾਸੀਅਤ ਤੁਹਾਨੂੰ ਦੱਸਾਂ ਕਿ ਇਹ ਫਿਸ਼ ਜਿਹੜੀ ਹੈਗੀ ਹੈ ਅਜਵੈਨੀ, ਇਹਨੂੰ ਮੱਛੀ ਕਿਹਾ ਜਾਂਦਾ ਵੈਸੇ, ਔਰ ਅਜਵੈਨੀ ਸਰ ਕਿਹਾ ਜਾਂਦਾ, ਇਹਦੇ ਵਿੱਚ ਅਜਵੈਨ ਹੁੰਦੀ ਹੈ ਔਰ ਜਿਹੜੇ ਇਹਨੂੰ ਫਰਾਈ ਕੀਤਾ ਜਾਂਦਾ, ਡੀਪ ਫਰਾਈ ਕਰਕੇ ਫਿਰ ਇਹਨੂੰ ਤਿਆਰ ਕੀਤਾ ਜਾਂਦਾ, ਔਰ ਜਾਂ ਤੁਸੀਂ ਇਹਨੂੰ ਮਿੰਟ ਸੌਸ ਦੇ ਨਾਲ ਐਵੇਂ ਪਾਉਂਦੇ ਹੋ, ਟੀਵੀ ਸਕਰੀਨ ਦੇ ਉੱਤੇ ਜਿਹੜਾ ਨੰਬਰ ਆ ਰਿਹਾ ਉੱਥੇ ਫੋਨ ਘੁੰਮਾਉਂਦੇ ਹੋ, ਅਮਰਿੰਦਰ ਸਿੰਘ ਜੀ ਦੇ ਕੋਲ ਆਉਂਦੇ ਹੋ, ਤੁਸੀਂ ਤਾਂ ਫਿਰ ਤੁਸੀਂ ਵੀ ਇੰਜੋਏ ਕਰ ਸਕਦੇ ਹੋ, ਫਰਾਈ ਮੱਛੀ ਜਿਹਨੂੰ ਕਹਿੰਦੇ ਆ ਤੰਦੂਰੀ ਫਿਸ਼, ਇੰਜੋਏ ਕਰ ਸਕਦੇ ਹੋ। ਹੁਣ ਇਹਨਾਂ ਦਾ ਮੇਨ ਕੋਰਸ ਜਿਹੜਾ ਉਹ ਟਰਾਈ ਕਰਦੇ ਹਾਂ। ਟੀਵੀ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਫੋਰ ਦਾ ਕੇਟਰਿੰਗ, ਉਸ ਨੰਬਰ ਦੇ ਉੱਤੇ ਕਾਲ ਕਰ ਲਓ, ਐਡਰੈਸ ਵੀ ਚੱਲ ਰਿਹਾ ਰੈਸਟੋਰੈਂਟ ਦਾ, ਅਪੋਇੰਟਮੈਂਟ ਫਿਕਸ ਕਰ ਲਓ, ਆ ਜਾਓ ਇੱਕ ਦਿਨ ਫੈਮਿਲੀ ਦੇ ਨਾਲ ਔਰ ਛਕ ਜਾਓ ਉਹਨਾਂ ਦਾ ਬੇਮਿਸਾਲ ਅਨਲੋਡਿਡ ਫੂਡ ਹੇਅਰ ਇਨ ਵੈਸਟਬੈਰੀ। ਲੈਟਸ ਚੈੱਕ ਦੇਅਰ ਮੇਨ ਕੋਰਸ ਨਾਓ। ਹੁਣ ਵਾਰੀ ਹੈ ਜੀ ਮੇਨ ਕੋਰਸ ਦੀ। ਸੋ ਸ਼ੈਫ ਸਾਹਿਬ ਨੇ ਅੱਜ ਦਿਲ ਖੁਸ਼ ਕਰਤਾ, ਇਹ ਇਕੱਲਾ ਮੇਰਾ ਦਿਲ ਖੁਸ਼ ਨਹੀਂ ਹੋਇਆ, ਜੇਕਰ ਤੁਸੀਂ ਆਓਗੇ ਇਹਨਾਂ ਦੇ ਰੈਸਟੋਰੈਂਟ ਦੇ ਵਿੱਚ ਤੁਹਾਡਾ ਵੀ ਦਿਲ ਖੁਸ਼ ਹੋਏਗਾ। ਅਮੈਰੀਕਨ ਕੁਜ਼ੀਨਸ ਤੋਂ ਲੈ ਕੇ ਇੰਡੀਅਨ ਕੁਜ਼ੀਨਸ ਤੱਕ ਇੱਥੇ ਤੱਕ ਭਰ ਚੁੱਕਿਆ ਮੈਂ, ਪਰ ਸਾਡੇ ਪੰਜਾਬੀਆਂ ਦੀ ਆਦਤ ਹੈ ਕਿ ਅਸੀਂ ਮੇਨ ਕੋਰਸ ਖਾਏ ਬਿਨਾਂ ਜਿਹੜਾ ਹੈਗਾ ਉਹ ਜਾ ਨਹੀਂ ਸਕਦੇ। ਡਬਲ ਤੜਕਾ ਯੈਲੋ ਦਾਲ, ਵਾਹ ਜੀ ਵਾਹ, ਤੜਕਾ ਉਹ ਵੀ ਸ਼ੈਫ ਸਾਹਿਬ ਡਬਲ ਹੈ, ਬੰਦਾ ਵੀ ਇੱਥੇ ਡਬਲ ਹੋ ਕੇ ਜਾਏਗਾ ਫਿਰ। ਹੈ ਦਿੱਲੀ ਵਾਲਾ ਬਟਰ ਚਿਕਨ, ਦਿੱਲੀ ਵਾਲਾ ਬਟਰ ਚਿਕਨ, ਯੂ ਨੋ ਵਾਈ ਵੀ ਆਲਵੇਸ ਸੇ ਦਿੱਲੀ ਵਾਲਾ ਬਟਰ ਚਿਕਨ, ਸਿੰਪਲ ਐਂਡ ਸੋਬਰ, ਨੋ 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 ਮਸਾਲੇ ਐਕਸਟਰਾ, ਹੋਮ ਨੋ ਮਸਾਲੇ, ਹੋਮ ਸਟਾਈਲ ਗੋਟ ਕਰੀ, ਨੋ ਮਸਾਲੇ ਐਕਸਟਰਾ, ਟ੍ਰੈਡੀਸ਼ਨਲ ਸਟਾਈਲ ਖਰੀ ਐਂਡ ਦਿੱਲੀ ਵਾਲਾ ਬਟਰ ਚਿਕਨ, ਵਾਓ, ਡਬਲ ਤਾਲ ਤੜਕਾ, ਮੂੰਹ 'ਚ ਪਾਣੀ ਆ ਰਿਹਾ ਨਾ ਤੁਹਾਡੇ, ਆਉਣਾ ਲਾਜ਼ਮੀ ਬਣਦਾ ਮੂੰਹ 'ਚ ਪਾਣੀ, ਤੁਹਾਨੂੰ ਆਉਣਾ ਪੈਣਾ ਇੱਥੇ।
garlic naan. Garlic naan jinna nu pasand aa, wah ji wah, wah ji wah. Plain naan butter. And the plain naan butter. I am craving right now for this Delhi wala butter chicken. Wow. Because when it comes to royal hospitality, they not only serve you the authentic Indian food, but they also serve you the American food. ਬੱਚਿਆਂ ਨੂੰ ਕਈ ਵਾਰ ਹੁੰਦਾ ਕਿ ਬੱਚਿਆਂ ਨੇ ਪੀਜ਼ਾਜ਼ ਖਾਣਾ, ਪਾਸਤਾਜ਼ ਖਾਣਾ, ਬਰਗਰਸ ਖਾਣੇ ਹੈ, ਸੋ ਉਹ ਵੀ ਇਹਨਾਂ ਦੀ ਸਪੈਸ਼ਲਿਟੀ ਹੈ, ਉਹ ਵੀ ਤੁਸੀਂ ਆ ਕੇ ਟਰਾਈ ਕਰ ਸਕਦੇ ਹੋ. ਬਟ ਯੈਸ, ਫੋਰ ਕੇਟਰਿੰਗ ਸਰਵਿਸਿਸ ਐਂਡ ਫੋਰ ਇਨਡੋਰ ਡਾਇਨਿੰਗ ਐਂਡ ਆਊਟਡੋਰ ਕੇਟਰਿੰਗ, ਟੀ ਵੀ ਸਕਰੀਨ 'ਤੇ ਨੰਬਰ ਚੱਲ ਰਿਹਾ, ਦਿੱਲੀ ਵਾਲਾ ਬਟਰ ਚਿਕਨ. ਦਿੱਲੀ ਦੇ ਵਿੱਚ ਇਹ ਬਟਰ ਚਿਕਨ ਔਥੈਂਟਿਕ ਉੱਥੋਂ ਹੀ ਆਉਂਦਾ, ਉੱਥੋਂ ਹੀ ਆਉਂਦਾ ਹੈ, ਔਰ ਉਹੀ ਟੇਸਟ ਸੇਮ ਤੁਸੀਂ ਇਹਦੇ ਦਿੱਤਾ, ਸੇਮ ਟੇਸਟ ਹੈ. ਕੀ ਸਮਝਾਉਂਦੇ ਹੋ ਆਪਣੇ ਸ਼ੈਫਸ ਨੂੰ ਸਾਰਿਆਂ ਨੂੰ? ਟੂ ਕੀਪ ਇਟ ਸਿੰਪਲ ਐਂਡ ਯੈਟ ਔਥੈਂਟਿਕ, ਕਿਉਂਕਿ ਆਪਾਂ ਲਾਈਕ ਯੂ ਨੋ ਆਪਣੇ ਟੇਸਟ ਨੂੰ ਨਹੀਂ ਚੇਂਜ ਕਰਨਾ ਚਾਹੀਦਾ, ਟੇਸਟ ਸੇਮ ਆਉਣਾ ਚਾਹੀਦਾ. ਲਾਈਕ ਯੂ ਨੋ ਦੈਟਸ ਦ ਰੀਜ਼ਨ ਇੰਡੀਅਨ ਕੁਜ਼ੀਨ, ਇੰਡੀਅਨ ਫੂਡ ਇਜ਼ ਫੇਮਸ. ਤਾਂ ਹੀ ਆਪਾਂ ਕੋਸ਼ਿਸ਼ ਕਰਦੇ ਹਾਂ ਟੂ ਕੀਪ ਇਟ ਮੋਰ ਰੀਅਲ ਦੈਨ ਲਾਈਕ ਯੂ ਨੋ ਪਲੇਇੰਗ ਵਿਦ ਦ ਸਪਾਈਸਿਸ ਐਂਡ ਮੇਕਿੰਗ ਇਟ ਲਾਈਕ ਯੂ ਨੋ ਅ ਲਿਟਲ ਡਿਫਰੈਂਟ ਦੈਨ ਦ ਔਥੈਂਟਿਕ ਫੂਡ. ਅਤੇ ਹੁਣ ਤੁਸੀਂ ਟਰਾਈ ਕਰੋਗੇ, ਜੋ ਗੋਟ ਕਰੀ ਟਰਾਈ ਕਰੋਗੇ, ਤੁਸੀਂ ਦੇਖੋਗੇ ਗੋਟ ਕਰੀ ਦਾ ਟੇਸਟ ਬਿਲਕੁਲ ਹੋਮ ਸਟਾਈਲ ਆ ਹੀ. ਕਈਆਂ ਦਾ ਨਾ ਬਟਰ ਚਿਕਨ ਜਿਹੜਾ ਉਹ ਮਿੱਠਾ ਹੁੰਦਾ, ਔਰ ਉਹ ਜ਼ਿਆਦਾ ਹੀ ਮਿੱਠਾ ਹੁੰਦਾ. ਬਟਰ ਚਿਕਨ ਜ਼ਿਆਦਾ ਮਿੱਠਾ ਨਹੀਂ ਹੋਣਾ ਚਾਹੀਦਾ, ਹਲਕਾ ਜਿਹਾ ਟੈਂਗੀ ਵੀ ਹੋਣਾ ਚਾਹੀਦਾ, ਔਰ ਜਿਹੜੇ ਇਹਨਾਂ ਦੀ ਟਮੈਟੋ ਗ੍ਰੇਵੀ ਹੈ ਉਹਦੇ ਵਿੱਚ ਜਿਹੜਾ ਫਲੇਵਰ ਹੋਣਾ ਚਾਹੀਦਾ ਬਟਰ ਚਿਕਨ ਦਾ, ਉਹ ਵੀ ਹੈ. ਨਾਓ ਆਈ ਐਮ ਟਰਾਇੰਗ ਦੇਅਰ ਹੋਮ ਮੇਡ ਗੋਟ ਕਰੀ. ਵਾਓ, ਔਥੈਂਟਿਕ. ਸਾਰੇ ਮਸਾਲਿਆਂ ਦਾ ਫਲੇਵਰ ਆ ਰਿਹਾ ਮੈਨੂੰ, ਜ਼ੀਰਾ ਪਾਊਡਰ, ਲਾਲ ਮਿਰਚ ਪਾਊਡਰ, ਧਨੀਆ ਪਾਊਡਰ, ਹਲਦੀ, ਉਸ ਤੋਂ ਬਾਅਦ ਜਿਹੜਾ ਲਾਲ ਮਿਰਚ ਪਾਊਡਰ, ਉਸ ਤੋਂ ਬਾਅਦ ਗਾਰਲਿਕ ਦਾ ਜਿਹੜਾ ਤੜਕਾ, ਔਰ ਜਿਹੜਾ ਇਹਨਾਂ ਦਾ ਗੋਟ ਹੈ ਉਹ ਵੀ ਆਰਾਮ ਨਾਲ ਟੁੱਟ ਰਿਹਾ ਲੌਂਗ ਦੇ ਨਾਲ ਮੇਰੇ ਨਾਲ, ਮੂੰਹ 'ਚ ਆ ਰਿਹਾ, ਮਜ਼ਾ ਆ ਰਿਹਾ, ਤੁਹਾਨੂੰ ਵੀ ਆ ਰਿਹਾ ਮੈਨੂੰ ਪਤਾ. ਕਹਿੰਦੇ ਹੁਣ ਹਰਕੀਰਤ ਸੈਟਰਡੇ ਨੂੰ ਮੂੰਹ ਦੇ ਵਿੱਚ ਪਾਣੀ ਲਿਆਉਂਦੇ ਹੋ, ਇਸ ਕਰਕੇ ਲੈ ਕੇ ਆਉਣਾ, ਕਿਉਂਕਿ ਤੁਸੀਂ ਹੁਣ ਆ ਜਾਓ, ਵੈਕਸੀਨੇਸ਼ਨ ਤੁਹਾਨੂੰ ਲੱਗ ਗਈ ਆ, ਹੁਣ ਘਬਰਾਉਣ ਦੀ ਲੋੜ ਨਹੀਂ. ਇਨਡੋਰ ਡਾਇਨਿੰਗ ਇਹਨਾਂ ਦੀ ਓਪਨ ਹੈ, ਆਊਟਡੋਰ ਡਾਇਨਿੰਗ ਵੀ ਹੈ. ਗਰਮੀਆਂ ਦੇ ਵਿੱਚ ਤੁਸੀਂ ਬਾਹਰ ਵੀ ਬੈਠ ਸਕਦੇ ਹੋ, ਨਾਲ ਹੀ ਸਵਿਮਿੰਗ ਪੂਲ ਹੈ, ਔਰ ਤੁਸੀਂ ਇਸ ਹੋਟਲ ਦੇ ਵਿੱਚ ਅਗਰ ਸਟੇ ਵੀ ਕਰ ਸਕਦੇ ਹੋ, ਇਫ ਯੂ ਕਮਿੰਗ ਫਰੋਮ ਪੈਨਸਿਲਵੀਨੀਆ, ਬਾਲਟੀਮੋਰ, ਔਰ ਇਫ ਯੂ ਕਮਿੰਗ ਫਰੋਮ ਐਨੀ ਅਦਰ ਸਟੇਟ, ਕਨੈਕਟੀਕਨ, ਵਾਸ਼ਿੰਗਟਨ DC, ਵਰਜੀਨੀਆ, ਜਾਂ ਫਿਰ ਤੁਸੀਂ ਫਿਲਾਡੈਲਫੀਆ ਤੋਂ ਆ ਰਹੇ ਹੋ, ਨਿਊਯਾਰਕ ਟਰੈਵਲ ਕਰ ਰਹੇ ਹੋ, ਹੋਲੀਡੇ ਇਨ ਬੁੱਕ ਕਰਾਓ, ਵਧੀਆ ਖਾਣਾ ਇੱਥੇ ਖਾਓ. ਕਿਉਂ ਜੀ? ਬਿਲਕੁਲ. ਜਾਂਦੇ ਜਾਂਦੇ ਮੌਂਟੀ ਭਾਅ ਜੀ, ਸਾਡੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਐਂਡ ਕੀ ਕੁਝ ਇੰਸਪਾਇਰ ਕਰਨਾ ਚਾਹੋਗੇ ਜੋ ਕਿ ਇਸ ਬਿਜ਼ਨਸ ਦੇ ਵਿੱਚ ਆਉਣਾ ਚਾਹੁੰਦੇ ਹਨ? ਮੈਂ ਫਸਟ ਥਿੰਗ ਮੈਂ ਇਹੀ ਕਹੂੰਗਾ, ਤੁਸੀਂ ਆਓ, ਖੁਦ ਟਰਾਈ ਕਰੋ ਫੂਡ, ਐਂਡ ਆਈ ਐਮ 100% ਸ਼ੋਰ ਤੁਸੀਂ ਐਡਿਕਟਡ ਹੋ ਜਾਓਗੇ ਐਂਡ ਯੂ ਵਿਲ ਗੈਟ ਦ ਰੀਅਲ ਟੇਸਟ ਆਫ ਇੰਡੀਅਨ ਫੂਡ. ਵੈਜੀਟੇਰੀਅਨ ਮੇਨ ਕੋਰਸ ਸਾਡੇ ਕੋਲ, ਸਾਗ, ਸਰੋਂ ਦਾ ਸਾਗ, ਐਵਰੀਥਿੰਗ, ਸਾਰਾ ਕੁਝ ਹੈ. ਔਥੈਂਟਿਕ ਪਾਲਕ ਪਨੀਰ ਵੀ ਹੈ, ਬਿਲਕੁਲ. ਅਤੇ ਜਿਵੇਂ ਤੁਸੀਂ ਦੇਖ ਲਓ, ਦਾਲ ਤੜਕਾ, ਆਲੂ ਗੋਭੀ, ਮਟਰ, ਮਸ਼ਰੂਮ ਦੇ ਆਈਟਮਸ ਵੀ ਨੇ ਸਾਡੇ ਕੋਲ. ਓਕੇ, ਵੀ ਹੈਵ ਐਵਰੀਥਿੰਗ. ਹੁਣ ਆਪਾਂ ਚਾਪ ਵਗੈਰਾ ਲੈ ਕੇ, ਲਾਈਕ ਯੂ ਨੋ, ਸੋਇਆ ਚਾਪ, ਵੀਗਨ ਡਾਇਟ ਵੀ ਕਿਹਾ, ਯਾ ਬਿਲਕੁਲ. ਅਤੇ ਗੱਟੇ ਦੀ ਸਬਜ਼ੀ, ਜੇ ਕਿਸੇ ਨੇ ਗੱਟੇ ਦੀ ਸਬਜ਼ੀ ਖਾਣੀ ਆ ਆਪਾਂ, ਲਾਈਕ ਯੂ ਨੋ, ਉਹ ਵੀ ਬਿਲਕੁਲ ਰਾਜਸਥਾਨੀ ਆਈਟਮ ਹੈ, ਅਤੇ ਆਪਾਂ ਉਹ ਵੀ ਲਾਂਚ ਕਰ ਰਹੇ ਹਾਂ ਵੈਰੀ ਸੂਨ. ਐਂਡ ਦ ਬੈਸਟ ਥਿੰਗ ਇਜ਼, ਐਵਰੀ 3 ਮੰਥਸ ਅਸੀਂ ਆਪਣਾ ਮੈਨਿਊ ਚੇਂਜ ਕਰਦੇ ਹਾਂ, ਅਪਗ੍ਰੇਡ ਕਰਦੇ ਹਾਂ, ਕੰਸੀਡਰਿੰਗ ਦ ਫੈਕਟ ਆਪਾਂ ਨਹੀਂ ਚਾਹੁੰਦੇ ਕਿ ਸੇਮ ਕਸਟਮਰ ਨੂੰ ਸੇਮ ਹੀ ਆਈਟਮ, ਲਾਈਕ ਯੂ ਨੋ, ਸਰਵ ਕਰਦੇ ਰਹੀਏ. ਸੋ ਵੀ ਕੀਪ ਔਨ ਚੇਂਜਿੰਗ ਇਟ ਐਂਡ ਐਕਸਪੈਰੀਮੈਂਟਿੰਗ ਇਟ, ਸੋ ਵੀ ਹੈਵ ਡਿਫਰੈਂਟ ਆਈਟਮਸ ਈਚ ਟਾਈਮ. ਵਾਓ, ਜੇਕਰ ਅਪੋਇੰਟਮੈਂਟ ਤੁਸੀਂ ਹਜੇ ਤੱਕ ਆਪਣੀ ਨਹੀਂ ਬਣਾਈ, ਰੋਇਲ ਦੀ ਬਣਾ ਲਿਓ. ਮੈਨੂੰ ਪਤਾ ਇਸ ਟਾਈਮ ਤੁਹਾਨੂੰ ਵੀ ਭੁੱਖ ਲੱਗ ਰਹੀ ਹੋਣੀ ਹੈ, ਪਰ ਦੇ ਹੈਵ ਦਾ ਗ੍ਰੇਟ ਹੋਸਪਿਟੈਲਿਟੀ, ਗ੍ਰੇਟ ਐਂਬੀਅੰਸ, ਗ੍ਰੇਟ ਸਟਾਫ ਐਂਡ ਦ ਗ੍ਰੇਟ ਲੋਕੇਸ਼ਨ, ਐਂਡ ਰੈਸਟੋਰੈਂਟ ਆਲਵੇਜ ਨੀਡ ਆਲ ਆਫ ਦੀਸ, ਐਂਡ ਆਈ ਥਿੰਕ ਦੇ ਹੈਵ ਇਟ. ਐਂਡ ਇਹਨਾਂ ਦੇ ਫੂਡ ਦੇ ਵਿੱਚ ਜਾਨ ਹੈਗੀ ਆ, ਆ ਕੇ ਇੱਕ ਵਾਰੀ ਜ਼ਰੂਰ ਟਰਾਈ ਕਰੋ. ਮਿਲਾਂਗੇ ਨੈਕਸਟ ਸੈਟਰਡੇ ਬਿਜ਼ਨਸ ਆਫ ਦਾ ਵੀਕ ਦੇ ਵਿੱਚ, ਇਸ Season 2 ਦੇ ਵਿੱਚ. ਔਰ ਮੈਂ ਜੇਕਰ ਤੁਸੀਂ ਮੈਨੂੰ ਆਪਣੀ ਸਟੇਟ ਬੁਲਾਉਣਾ ਚਾਹੁੰਦੇ ਹੋ ਔਰ ਆਪਣਾ ਬਿਜ਼ਨਸ ਕਵਰ ਕਰਾਉਣਾ ਚਾਹੁੰਦੇ ਹੋ, ਕਾਲ ਮੀ ਰਾਈਟ ਨਾਓ. TV ਸਕਰੀਨ 'ਤੇ ਮੇਰਾ ਨੰਬਰ ਆ ਗਿਆ, 6466397320. ਮੈਂ ਤੁਹਾਡੀ ਸਟੇਟ ਵੀ ਆਵਾਂਗਾ ਔਰ ਤੁਹਾਨੂੰ ਵੀ ਪੁੱਛਾਂਗਾ, ਵਟ ਇਜ਼ ਯੋਰ ਬਿਜ਼ਨਸ ਇਨ ਬਿਜ਼ਨਸ ਆਫ ਦਾ ਵੀਕ Season 2. ਜਿਉਂਦੇ ਰਹੋ, ਵੱਸਦੇ ਰਹੋ, ਆਪਣੇ ਆਪ ਨੂੰ ਖੁਸ਼ ਰੱਖੋ, ਆਪਣੇ ਮਾਂ ਪਿਓ ਨੂੰ ਖੁਸ਼ ਰੱਖੋ, ਆਪਣੀ ਵਾਈਫ ਨੂੰ ਜ਼ਰੂਰ ਖੁਸ਼ ਰੱਖੋ ਯਾਰ. ਔਰ ਜੇਕਰ ਵਾਈਫ ਦੇ ਨਾਲ ਡੇਟ 'ਤੇ ਅਜੇ ਤੱਕ ਨਹੀਂ ਬਣਾਇਆ ਪਲਾਨ, ਅਤੇ ਆ ਜੀ ਤੁਹਾਡਾ ਰੋਇਲ ਹੋਸਪਿਟੈਲਿਟੀ ਦਾ ਫੂਡ ਐਂਡ ਰੋਇਲ ਰੈਸਟੋਰੈਂਟ ਦਾ ਫੂਡ. ਮਿਲਾਂਗੇ ਨੈਕਸਟ ਸੈਟਰਡੇ ਵਿਦ ਸੁਖਾ ਸੰਘਾ ਔਨ ਕੈਮਰਾ ਵਿਦ ਮੀ
in Business of the Week Season 2.